case of bilateral tumor done about 10 years back. The patient is very happy. तुर के दिखाओ जी। कोई दिक्कत नहीं। कितने साल हो गए? 10 साल हो गए। 10 साल हो गए। ते नीचे बैठ जाने हो? 13 कोई प्रॉब्लम। नीचे बैठ जाने हो? बैग दिखाओ। ओ क्या बात है। ਉਹ ਲੱਗਦਾ ਹੀ ਨਹੀਂ ਕਿ ਚੂਲੇ ਚੇਂਜ ਕੀਤੇ ਬਿਲਕੁਲ ਉਦਾਂ ਤੇ ਉਦਾਂ ਹੀ ਹੈ। ਚੌਂਕੜੀ ਵੱਜ ਜਾਂਦੀ ਹੈ ਮਾਰ ਕੇ ਦਿਖਾਓ ਚੌਂਕੜੀ ਵੱਜ ਜਾਂਦੀ ਹੈ ਅੰਕਲ ਨੂੰ ਕੰਮ ਵੀ ਬਹੁਤ ਕੀਤਾ ਮੈਂ ਕੀ ਕੰਮ ਕਰਦੇ ਹੋ ਕੀ ਬਾਤ ਹੈ ਖੜੇ ਹੋ ਜਾਓ ਕੀ ਕੰਮ ਕਰਦੇ ਹੋ ਬਿਲਡਿੰਗ ਪ੍ਰੋਟੈਕਸ਼ਨ ਦਾ ਬਿਲਡਿੰਗ ਦਾ ਤੇ ਪੌੜੀ ਪੂੜੀ ਚੜ ਜਾਂਦੇ ਉੱਤੇ ਕੋਈ ਪ੍ਰੋਬਲਮ ਨਹੀਂ ਗੱਡੀ ਗੁੱਡੀ ਕਿਹੜੀ ਚਲਾਉਂਦੇ ਹੋ ਗੱਡੀ ਚਲਾ ਲਈ ਦੀ ਆਟੋ ਚਲਾਈ ਦੀ ਆ ਠੀਕ ਹੈ ਚਲੋ ਠੀਕ ਹੈ ਵਧੀਆ ਮੈਂ ਥੋੜੀ ਉਹ ਰੀਡ ਜਿਹੜੀ ਤੰਗ ਕਰੀ ਨਾੜਾ ਪ੍ਰੈਸ ਹੋ ਰਹੀ ਹੈ